ਹਿਟਲਰ ਹਿਟਲਰ ਧੌਣ ਚ ਕਿੱਲਣ ਹਿਟਲਰ ਹੈ ਇਹ ਕਹਿੰਦਾ ਮੈਂ ਹੀ ਹਾਂ, ਦੋਨੇ ਬਰਾਬਰ ਕਰ ਦਿੰਦੇ ਆ, ਦੋਨੇ ਮੇਚ ਕਰ ਲਓ ਤੁਸੀਂ, ਸ਼ਕਲਾਂ ਵੀ ਮਿਲਦੀਆਂ। ਇਹ ਸ਼ਾਇਦ ਇੱਥੇ ਪੈਦਾ ਹੋਏ ਸੀ, ਇੱਥੇ ਲਿਆਉਣਾ ਸੀ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਫਰੀਦਕੋਟ ਦੀ ਧਰਤੀ ਹੈ, ਇਹ ਬਾਬਾ ਫਰੀਦ ਧਰਤੀ ਹੈ। ਇੱਥੋਂ ਨਾ ਜਿਹੜਾ ਬੰਦਾ ਫਿਰ ਸਫਾਇਆ ਹੋ ਕੇ ਜਾਂਦਾ ਹੈ, ਉਹ ਹਿਟਲਰ ਨੇ ਤਾਂ ਗੋਲੀ ਆਪਦੇ ਆਪ ਨੂੰ ਮਾਰੀ ਸੀ। ਕਿ ਸਾਨੂੰ ਕਿੱਦਾਂ ਕੁਛ ਪ੍ਰੋਵਾਈਡ ਇੱਥੇ ਹੋ ਰਿਹਾ ਕਿ ਨਹੀਂ, ਕਹਿਣ ਨੂੰ ਤਾਂ ਇਹ ਹੈ ਕਿ ਮਤਲਬ ਕਿ ਵੀ ਜੀ ਇੱਥੇ ਸਰਕਾਰੀ ਹਸਪਤਾਲ ਹੈ, ਇੱਥੇ ਹਰ ਇੱਕ ਸਹੂਲਤ ਹੈ, ਪਰ ਸਹੂਲਤ ਨਹੀਂ ਹੈਗੀ। ਮੀਨਸ ਕਿ ਆਹ ਲਿਖ ਕੇ ਦੇ ਦਿੰਦੇ ਆ ਦਵਾਈਆਂ ਬਾਹਰੋਂ ਲਿਆਓ, ਜੋ ਵੀ ਸਾਰਾ ਕੁਛ ਬਾਹਰੋਂ ਪ੍ਰੋਵਾਈਡ ਹੁੰਦਾ। ਇਵਨ ਕਿ ਉਹਨਾਂ ਦੇ ਰਹਿਣ ਦਾ ਵੀ ਕੋਈ ਖਾਸ ਐਂ ਨਹੀਂ ਹੈਗਾ ਵੀ ਮਰੀਜ਼ ਦੇ ਨਾਲ ਕੋਈ ਆਇਆ ਤਾਂ ਤੁਸੀਂ ਆਪ ਹੀ, ਮੈਨੂੰ ਲੱਗਦਾ ਤੁਸੀਂ ਚੱਕਰ ਲਾ ਕੇ ਵੇਖ ਲਓ ਕਿ ਉਹ ਤੁਹਾਨੂੰ ਪੁੰਜੇ ਪਏ ਮਿਲਣਗੇ। ਕਿ ਕਿਸੇ ਨੇ ਆਪਦਾ ਮੋਟਰਸਾਈਕਲ ਗਹਿਣੇ ਧਰ ਕੇ ਫਿਰ ਉਹ ਇੱਥੇ ਆਏ ਆ, ਇੱਕ ਨੇ ਕਿਹਾ ਕਿ ਜੀ ਅਸੀਂ ਟਰੈਕਟਰ ਗਹਿਣੇ ਰੱਖ ਕੇ ਫਿਰ ਇੱਥੇ ਆਏ ਹਾਂ। ਫਿਰ ਜੇ ਅਗਲੇ ਨੂੰ ਕੋਈ ਫ੍ਰੀ ਨਹੀਂ ਹੋ ਰਿਹਾ, ਜੇ ਕੋਈ 5-5, 10-10 ਹਜ਼ਾਰ ਲਾ ਰਿਹਾ, ਉਹ ਐਵੇਂ ਥੋੜ੍ਹੀ ਕੋਈ ਲਾ ਰਿਹਾ ਜੀ। ਤੁਸੀਂ, ਅਸੀਂ ਹੋਸਪਿਟਲ ਦੇ ਵਿੱਚ ਖੜੇ ਹਾਂ ਜਿਸ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਸਭ ਤੋਂ ਪਹਿਲਾਂ ਮੈਂ ਕਹਾਂਗਾ ਉਹ ਸਾਹਮਣੇ ਤੁਸੀਂ ਦੇਖੋ ਜਿਸ ਵਿੱਚ ਵਾਈਸ ਚਾਂਸਲਰ ਰਾਜ ਬਹਾਦਰ ਜੀ ਮੁਰਦਾਬਾਦ ਲਿਖਿਆ ਹੋਇਆ, ਅਤੇ ਲਿਖਿਆ ਕਿਹਨਾਂ ਨੇ ਆ, ਇਹ ਲਿਖਿਆ ਹੈ ਇੱਥੇ ਹੋਸਪਿਟਲ ਦੇ ਡਾਕਟਰਾਂ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਿਵੇਂ ਵੇਖਦੇ ਆ ਇਹ, ਕਿਉਂਕਿ ਮੈਨੂੰ ਕਹਿਣ ਦੀ ਲੋੜ ਨਹੀਂ ਪਵੇਗੀ ਕਾਰਜਕਾਰੀ ਕਿਸ ਤਰੀਕੇ ਦੀ ਆ ਹੋਸਪਿਟਲ 'ਚ, ਵੀ ਸੀ ਦੀ ਤੁਸੀਂ ਖੁਦ ਹੋਸਪਿਟਲ 'ਚ ਆ ਕੇ ਵੇਖਿਆ ਹੋਵੇਗਾ। ਸਤਿ ਸ਼੍ਰੀ ਅਕਾਲ ਮੈਡਮ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਦਵਿੰਦਰ ਬਰਾੜ ਹੈ। ਦਵਿੰਦਰ ਜੀ, ਮੈਡਮ ਕਿਉਂ ਲਾਇਆ ਤੁਸੀਂ ਧਰਨਾ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ। ਧਰਨਾ ਪਹਿਲਾਂ ਤਾਂ ਚਲੋ ਸਾਡੀਆਂ ਜਿਵੇਂ ਡਿਮਾਂਡ ਸੀਗੀਆਂ, ਡਿਮਾਂਡ ਜਿਵੇਂ ਕਿ ਤਨਖਾਹ ਦੀ ਜਾਂ ਕੁਛ, ਅਤੇ ਦੂਜਾ ਬਾਅਦ 'ਚ ਸਾਡਾ ਧਰਨਾ ਜਿਵੇਂ ਸਿਹਤ ਮੰਤਰੀ ਆਏ ਆ ਉਸ ਦਿਨ ਤੁਹਾਡੇ ਸਾਰਿਆਂ ਦੇ ਸਾਹਮਣੇ ਜੱਗ ਜਾਹਰ ਹੋ ਹੀ ਗਿਆ ਉਹ ਗੱਦੇ ਵਾਲੇ ਮੈਟਰ ਤੋਂ। ਅਤੇ ਮੈਂ ਵਾਰੀ ਵਾਰੀ, ਮੈਨੂੰ ਲੱਗਦਾ ਹਰ ਇੱਕ ਇੰਟਰਵਿਊ 'ਚ ਇੱਕੋ ਹੀ ਗੱਲ ਕਹੀ ਆ ਵੀ ਉਹ ਗੱਦੇ ਵਾਲਾ ਮੈਟਰ ਤਾਂ ਸ਼ਾਇਦ ਮੈਟਰ ਨਹੀਂ ਸੀ, ਮੈਟਰ ਤਾਂ ਹੋਰ ਬਹੁਤ ਸੀਗੇ, ਠੀਕ ਹੈ। ਇਕੱਲਾ ਇਹ ਨਹੀਂ ਸੀਗਾ, ਤੁਸੀਂ ਹੋਸਪਿਟਲ ਦਾ ਦੇਖੋ, ਮੁਲਾਜ਼ਮਾਂ ਨੂੰ ਇਹ ਨਹੀਂ ਕਿ ਕਿਸੇ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ ਸੀ, ਮੁਲਾਜ਼ਮਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ ਪਈਆਂ ਸੀ, ਪਰ ਜਿਹੜੇ ਆਮ ਲੋਕ ਮਰੀਜ਼ ਗਰੀਬ ਆਉਂਦੇ ਸੀਗੇ ਉਹਨਾਂ ਨੂੰ ਕੋਈ ਸਹੂਲਤ ਨਹੀਂ ਪ੍ਰੋਵਾਈਡ ਹੋ ਰਹੀ ਸੀਗੀ। ਮੈਨੂੰ ਲੱਗਦਾ ਕਿੰਨੇ ਕੁ ਨਿਊਜ਼ ਪੇਪਰ ਵਾਲੇ ਜਾਂ ਕੁਛ ਇੰਟਰਵਿਊ ਲੈਣ ਵਾਲੇ ਸਾਰੇ ਮਰੀਜ਼ਾਂ ਨੂੰ ਵੀ ਮਿਲ ਕੇ ਗਏ ਆ, ਉਹਨਾਂ ਨੇ ਖੁਦ ਇੱਥੇ ਹਾਲਤ ਦੇਖੀ ਆ। ਸਾਰੇ ਮਰੀਜ਼ਾਂ ਦੇ ਨਾਲ ਦੇ ਰੋ ਰੋ ਕੇ ਦੱਸ ਰਹੇ ਆ ਕਿ ਸਾਨੂੰ ਕਿੱਦਾਂ ਕੁਛ ਪ੍ਰੋਵਾਈਡ ਇੱਥੇ ਹੋ ਰਿਹਾ ਕਿ ਨਹੀਂ। ਕਹਿਣ ਨੂੰ ਤਾਂ ਇਹ ਹੈ ਕਿ ਮਤਲਬ ਕਿ ਵੀ ਜੀ ਇੱਥੇ ਸਰਕਾਰੀ ਹਸਪਤਾਲ ਹੈ, ਇੱਥੇ ਹਰ ਇੱਕ ਸਹੂਲਤ ਹੈ, ਪਰ ਸਹੂਲਤ ਨਹੀਂ ਹੈਗੀ। ਮੀਨਸ ਕਿ ਆਹ ਲਿਖ ਕੇ ਦੇ ਦਿੰਦੇ ਆ ਦਵਾਈਆਂ ਬਾਹਰੋਂ ਲਿਆਓ, ਜੋ ਵੀ ਸਾਰਾ ਕੁਛ ਬਾਹਰੋਂ ਪ੍ਰੋਵਾਈਡ ਹੁੰਦਾ। ਈਵਨ ਕਿ ਉਹਨਾਂ ਦੇ ਰਹਿਣ ਦਾ ਵੀ ਕੋਈ ਖਾਸ ਐਂ ਨਹੀਂ ਹੈਗਾ ਵੀ ਮਰੀਜ਼ ਦੇ ਨਾਲ ਕੋਈ ਆਇਆ ਤਾਂ ਤੁਸੀਂ ਆਪ ਹੀ, ਮੈਨੂੰ ਲੱਗਦਾ ਤੁਸੀਂ ਚੱਕਰ ਲਾ ਕੇ ਵੇਖ ਲਓ ਕਿ ਉਹ ਤੁਹਾਨੂੰ ਪੁੰਜੇ ਪਏ ਮਿਲਣਗੇ ਜੀ। ਅੱਛਾ, ਮਰੀਜ਼ਾਂ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਫ੍ਰੀ ਦੇ ਨਾਂ 'ਤੇ ਲੁੱਟ ਹੋ ਰਹੀ ਹੈ। ਬਿਲਕੁਲ ਹੋ ਰਹੀ ਆ, ਇੱਦਾਂ ਨਹੀਂ, ਮਤ ਦੇਖੋ ਜਿਹੜੇ ਜਮੇ ਕੋਈ ਕਰ ਨਹੀਂ ਰਿਹਾ, ਕੋਈ ਕੰਮ ਨਹੀਂ ਕਰ ਰਿਹਾ। ਰਾਤ ਮੈਂ ਇੰਟਰਵਿਊ ਦੇਖ ਰਹੀ ਸੀ, ਉਹਦੇ ਵਿੱਚ ਉਹ ਦੱਸ ਰਹੇ ਸੀ ਕਿ ਕਿਸੇ ਨੇ ਆਪਦਾ ਮੋਟਰਸਾਈਕਲ ਗਹਿਣੇ ਧਰ ਕੇ ਫਿਰ ਉਹ ਇੱਥੇ ਆਏ ਆ, ਇੱਕ ਨੇ ਕਿਹਾ ਕਿ ਜੀ ਅਸੀਂ ਟਰੈਕਟਰ ਗਹਿਣੇ ਰੱਖ ਕੇ ਫਿਰ ਇੱਥੇ ਆਏ ਹਾਂ। ਫਿਰ ਜੇ ਅਗਲੇ ਨੂੰ ਕੋਈ ਫ੍ਰੀ ਨਹੀਂ ਹੋ ਰਿਹਾ, ਜੇ ਕੋਈ 5-5, 10-10 ਹਜ਼ਾਰ ਲਾ ਰਿਹਾ, ਉਹ ਐਵੇਂ ਥੋੜ੍ਹੀ ਕੋਈ ਲਾ ਰਿਹਾ ਜੀ। ਗਰੀਬ ਨੂੰ ਤਾਂ ਫ੍ਰੀ ਹੋਣਾ ਹੀ ਚਾਹੀਦਾ ਨਾ। ਦੇਖੋ ਮੇਰੀ ਗੱਲ ਸੁਣ, ਜਿਹੜਾ ਸਾਡਾ ਸਾਰਾ ਸਟਾਫ ਬੈਠਾ ਉਹਨਾਂ ਨੂੰ ਤਨਖਾਹਾਂ ਵੀ ਚਲੋ ਜਿੰਨੀਆਂ ਮਿਲ ਰਹੀਆਂ ਸਾਰੇ ਬਹੁਤ ਚੰਗੀ ਰੋਟੀ ਖਾ ਰਹੇ ਆ, ਪਰ ਜਿਹੜੇ ਇੱਥੇ ਮਰੀਜ਼ ਆ ਰਹੇ ਉਹਨਾਂ ਦਾ ਹਾਲ ਤਾਂ ਵੇਖੋ। ਅਸੀਂ ਨਹੀਂ ਕਹਿੰਦੇ ਸਾਡਾ ਕੋਈ ਆਪਦਾ ਜ਼ਿਆਦਾ ਵੱਡਾ ਮਤਲਬ ਹੈ, ਪਰ ਉਹਨਾਂ ਗਰੀਬ ਲੋਕਾਂ ਦਾ ਵੀ ਤਾਂ ਵੇਖੋ। ਗੁਰੂ ਗੋਬਿੰਦ ਸਿੰਘ ਜੀ ਦੇ 10ਵੇਂ ਪਾਤਸ਼ਾਹ ਦੇ ਨਾਂ 'ਤੇ ਹਸਪਤਾਲ ਬਣਾਇਆ ਗਿਆ, ਠੀਕ ਹੈ, ਅਤੇ ਸਹੂਲਤਾਂ ਫਿਰ ਇੱਥੇ ਕੀ ਹੈ ਹਸਪਤਾਲ ਦੇ ਵਿੱਚ। ਹਾਂਜੀ ਬਿਲਕੁਲ, ਇੱਕ ਨਾ ਵੀਡੀਓ, ਉਸ ਤੋਂ ਬਾਅਦ ਰਾਜਾ ਵਿਣਗ ਜੀ ਆਏ ਸੀ ਅਤੇ ਉਹਨਾਂ ਨੇ ਵੀ ਕਿਹਾ ਸੀ ਕਿ ਭਾਈ ਬਹੁਤ ਮਾੜਾ ਆ। ਮੈਂ ਰਾਜਾ ਵਿਣਗ ਜੀ ਨੂੰ ਕਹਿੰਦਾ ਕਿ ਭਾਈ ਸਾਹਿਬ ਆਹ ਵੀ ਦੇਖ ਲਓ ਤੁਸੀਂ ਮਰੀਜ਼ਾਂ ਦਾ ਹਾਲ, ਤੁਹਾਨੂੰ ਵਾਈਸ ਚਾਂਸਲਰ ਤਾਂ ਦਿਸ ਗਿਆ ਵੀ ਉਹ ਰੋ ਪਿਆ, ਇਹਨਾਂ ਬਾਰੇ ਵੀ ਦੇਖੋ। ਆਪਾਂ ਇੱਥੇ ਹੋਰ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅੱਛਾ ਡਾਕਟਰ ਸਾਹਿਬ, ਮੇਨ ਅਸਲ 'ਚ ਮੁੱਦਾ ਜਿਵੇਂ ਤੁਸੀਂ ਕਿਹਾ ਕਿ ਉਹ ਭੈਣ ਜੀ ਕਹਿੰਦੇ ਵੀ ਸਾਨੂੰ ਉਹ ਨਹੀਂ ਸੀਗਾ ਕਿ ਗੱਦੇ ਵਾਲਾ, ਮੇਨ ਮੁੱਦਾ ਤਾਂ ਹੋਰ ਸੀ, ਉਹ ਮੁੱਦੇ ਨਾਲ ਕਿਹੜੇ ਕਿਹੜੇ ਮੁੱਦੇ ਜੁੜੇ ਸੀ?
ਦੇਖੋ ਜੀ, ਮੇਨ ਮੁੱਦਾ ਇਹ ਹੈ ਵੀ ਜਿੱਥੇ ਇੱਥੇ ਪੇਸ਼ੈਂਟ ਨੂੰ ਕੋਈ ਸਹੂਲਤ ਨਹੀਂ ਮਿਲਦੀ, ਜਿਹੜਾ ਵੀ ਪੇਸ਼ੈਂਟ ਇੱਥੇ ਆਉਂਦਾ, ਇੱਥੇ ਮਰੀਜ਼ ਇਹ ਨਹੀਂ ਗਾ ਫਰੀਦਕੋਟ ਜ਼ਿਲ੍ਹੇ ਦਾ ਆਉਂਦਾ, ਇੱਥੋਂ ਘੱਟ ਤੋਂ ਘੱਟ 17 ਵਿਧਾਨ ਸਭਾ ਹਲਕਿਆਂ ਦੇ ਮਰੀਜ਼ ਇੱਥੇ ਇਲਾਜ ਕਰਵਾਉਣ ਆਉਂਦੇ ਆ। ਇੱਥੇ ਸਾਡਾ ਜਿਹੜਾ ਸਾਰਾ ਸਟਾਫ ਬੈਠਾ, ਇਹ ਪੇਸ਼ੈਂਟਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਆ ਉਹ ਸੋਚਦੇ ਆ ਕਿ ਜਿਹੜਾ ਇੱਥੋਂ ਦਾ ਸਟਾਫ ਆ ਸਾਨੂੰ ਕੋਪਰੇਟ ਨਹੀਂ ਕਰਦਾ। ਪ੍ਰੋਬਲਮ ਇਹ ਹੈ ਵੀ ਇੱਥੇ ਸਟਾਫ ਨੂੰ ਵੀ ਕੋਈ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ, ਇਹਨਾਂ ਦੇ ਹੱਕ ਮਾਰੇ ਜਾ ਰਹੇ ਆ, ਇਹਨਾਂ ਨੂੰ ਕੋਈ ਚੀਜ਼ ਪ੍ਰੋਵਾਈਡ ਨਹੀਂ ਕੀਤੀ ਜਾ ਰਹੀ। ਇੱਥੇ ਸਰਿੰਜ ਇੰਜੈਕਸ਼ਨ ਲਾਉਣ ਵਾਸਤੇ ਇੱਕ ਸਰਿੰਜ ਨਹੀਂ ਮਿਲਦੀ, ਉਹ ਮਰੀਜ਼ ਨੂੰ ਬਾਹਰੋਂ ਲਿਆਉਣੀ ਪੈਂਦੀ ਜਾ ਕੇ, ਜਾਂ ਕਾਟਨ ਹੈਗਾ ਸਰਿੰਜ ਹੈ, ਕੋਈ ਵੀ ਸਮਾਨ ਕੋਈ ਦਵਾਈ ਹੈ ਮੋਸਟਲੀ ਬਾਹਰੋਂ ਖਰੀਦ ਕੇ ਲਿਆਉਂਦਾ। ਇਹ ਮੁੱਦਾ ਇਹ ਨਹੀਂ ਗਾ ਵੀ ਸਾਡੀ ਮੰਗਾਂ, ਸਾਡੀ ਮੰਗਾਂ ਕੋਈ ਨਹੀਂ, ਇਹ ਸਾਰੀਆਂ ਸਾਂਝੀਆਂ ਕਿ ਤੁਸੀਂ ਵੀ ਹੋ, ਤੁਹਾਡਾ ਵੀ ਕੋਈ ਰਿਸ਼ਤੇਦਾਰ ਦਾਖਲ ਹੁੰਦਾ ਇੱਥੇ, ਤੁਹਾਨੂੰ ਪ੍ਰੋਬਲਮ ਫੇਸ ਕਰਨੀ ਪਊਗੀ। ਜੇ ਕੋਈ VIP ਆਉਂਦਾ ਉਹਦੇ ਵਾਸਤੇ ਸਾਰਾ ਕੁਝ ਇਲਾਜ ਅਰੇਂਜਮੈਂਟ ਹੋ ਜਾਂਦਾ, ਜਿਹੜਾ ਆਮ ਬੰਦਾ ਉਹਨਾਂ ਨਾਲ ਧੱਕੇਸ਼ਾਹੀ ਹੁੰਦੀ ਹੈ। ਪਰਚੀ ਕਟਾਉਣ ਵਾਸਤੇ ਤੁਸੀਂ ਪਰਚੀ ਕਟਾ ਕੇ ਦਿਖਾ ਦਿਓ ਮੈਨੂੰ, ਹੁਣ ਅੱਧਾ ਘੰਟਾ ਲੱਗ ਜਾਣਾ ਤੁਹਾਨੂੰ ਜੀ। ਪ੍ਰੋਬਲਮ ਇੱਥੇ ਹੈ, ਸਿਸਟਮ ਦਾ ਇੱਥੇ ਘਾਟ ਹੈ। ਸਿਸਟਮ ਦੀ ਘਾਟ ਕਿਉਂ ਹੈ? ਇੱਥੇ ਜਿਹੜੇ ਡਾਕਟਰ ਰਾਜ ਬਹਾਦਰ ਵਾਈਸ ਚਾਂਸਲਰ ਹੈ, ਇਹਨਾਂ ਦੀ ਜਿਹੜੀ ਅੜੀ ਜਿੱਦ ਧੱਕੇਸ਼ਾਹੀ, ਇਹਨਾਂ ਦੀ ਉਹ ਜਿਹੜੇ ਕਹਿੰਦਾ ਆਪਣਾ ਹਿਟਲਰ ਤਾਂ ਚ ਕਿਲਾ ਨੇ ਹਿਟਲਰ ਹੈ, ਇਹ ਕਹਿੰਦਾ ਮੈਂ ਹੀ ਹਾਂ, ਦੋਨੇ ਬਰਾਬਰ ਕਰ ਦਿੰਦੇ ਆ, ਦੋਨੇ ਮੇਚ ਕਰ ਲਓ ਤੁਸੀਂ, ਸ਼ਕਲਾਂ ਵੀ ਮਿਲਦੀਆਂ। ਇਹ ਸ਼ਾਇਦ ਇੱਥੇ ਪੈਦਾ ਹੋਏ ਸੀ, ਇੱਥੇ ਲਿਆਉਣਾ ਸੀ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਫਰੀਦਕੋਟ ਦੀ ਧਰਤੀ ਹੈ, ਇਹ ਬਾਬਾ ਫਰੀਦ ਧਰਤੀ ਹੈ। ਇੱਥੋਂ ਨਾ ਜਿਹੜਾ ਬੰਦਾ ਫਿਰ ਸਫਾਇਆ ਹੋ ਕੇ ਜਾਂਦਾ, ਉਹ ਹਿਟਲਰ ਨੇ ਤਾਂ ਗੋਲੀ ਆਪਦੇ ਆਪ ਨੂੰ ਮਾਰੀ ਸੀ, ਇਹ ਵੀ ਲੱਗਦਾ ਤਾਂ ਐਂ ਪਿਆ ਵੀ ਆਪੇ ਅਸਤੀਫਾ ਦੇ ਕੇ ਗਏ ਆ। ਇਸ ਕਰਕੇ ਸਾਡਾ ਤਾਂ ਇਹੀ ਕਹਿਣਾ ਵੀ ਅਸੀਂ ਜਿਹੜਾ ਸਾਂਝੇ ਮੁੱਦੇ ਆ, ਲੜਾਈ ਸਾਡੀ ਲੋਕਾਂ ਲਈ ਹੈ, ਸਹੂਲਤਾਂ ਦੀ ਲੜਾਈ ਹੈ। ਇਹ ਜਿਹੜਾ ਗੱਦੇ ਵਾਲਾ ਜਿਹੜਾ ਮਸਲਾ ਖੜਾ ਹੋਇਆ, ਇਹ ਗੱਦੇ ਵਾਲਾ ਮਸਲਾ ਕੋਈ ਮਸਲਾ ਨਹੀਂ ਸੀਗਾ, ਇਹ ਤਾਂ ਮੰਤਰੀ ਸਾਹਿਬ ਦੀ ਇੱਕ ਮੈਂ ਕਹਿੰਦਾ ਬਹੁਤ ਵੱਡੀ ਸੋਚ ਜਿਹੜੀ ਉਹਨਾਂ ਨੂੰ ਇੱਥੇ ਲੈ ਕੇ ਆਈ ਮਰੀਜ਼ਾਂ ਦੇ ਵਿੱਚ ਜਾ ਕੇ। ਅੱਜ ਤਾਂ ਹੀ ਮੈਨੂੰ ਇੱਕ ਮੰਤਰੀ ਦਾ ਨਾਂ ਦੱਸ ਦਿਓ ਜਿਹੜਾ ਮਰੀਜ਼ਾਂ ਦੇ ਵਿੱਚ ਜਾ ਕੇ ਹਾਲ ਪੁੱਛ ਕੇ ਆਇਆ ਹੋਵੇ ਕਿਸੇ ਵਾਰਡ ਜਾ ਕੇ। ਮੰਤਰੀ ਸਾਹਿਬ ਆਏ, ਉਹਨਾਂ ਨੇ ਜਦੋਂ ਆਹ ਨਜ਼ਾਰਾ ਵੇਖਿਆ ਵੀ ਆਹ ਕੀ ਹੈ, ਤਾਂ ਉਹਨਾਂ ਨੇ ਵੀਰ ਸਾਹਿਬ ਨੂੰ ਇੰਨਾ ਸਵਾਲ ਪਾਇਆ ਵੀ ਯਾਰ ਇੰਨਾ ਮਾੜਾ ਹਾਲ ਵੀ ਤੁਸੀਂ ਇੱਥੇ ਪੈ ਸਕਦੇ ਹੋ ਵੀ ਲੋਕ ਪੈਂਦੇ ਆ? ਉਹ ਕਹਿੰਦੇ ਜੀ ਮੈਂ ਵੀ ਪੈ ਜਾਂਦਾ। ਉਹ ਪੈ ਕੇ ਉੱਠ ਗਏ, ਹੈ ਤਾਂ ਪੋਲੀਟੀਕਲ ਸਟੰਟ ਸੀ ਉਹਨਾਂ ਦਾ VC ਸਾਹਿਬ ਦਾ, ਪਰ ਉਹ ਜਿਹੜਾ ਇੰਸੀਡੈਂਟ ਹੋਇਆ ਇਹਨਾਂ ਨੇ ਪੋਲੀਟੀਕਲ ਪਾਰਟੀਆਂ ਓਪੋਜੀਸ਼ਨਾਂ ਨੇ, ਅਸੀਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ, ਕਿਸੇ ਦੀ ਮੈਤ ਨਹੀਂ ਕਰਦੇ, ਅਸੀਂ ਬੰਦੇ ਦੀ ਸੋਚ ਨਾਲ ਸੰਬੰਧ ਰੱਖਦੇ ਹਾਂ। ਜਿਹੜਾ ਬੰਦਾ ਸੋਚਦਾ ਹੈ ਮਰੀਜ਼ਾਂ ਦੀ, ਆਮ ਪਬਲਿਕ ਦੀ, ਅਸੀਂ ਉਹਦੇ ਨਾਲ ਖੜ੍ਹੇ ਹਾਂ। ਅਸੀਂ ਇਸ ਕਰਕੇ ਹੈਲਥ ਮਿਨਿਸਟਰ ਸਾਹਿਬ ਦੀ ਸੋਚ ਦੇ ਉੱਤੇ ਸਪੋਰਟ ਕਰਦੇ ਹਾਂ, ਉਹਨਾਂ ਨਾਲ ਖੜ੍ਹੇ ਹਾਂ। ਜੋ ਉਹਨਾਂ ਦੀ ਸੋਚ ਸੀਗੀ ਵੀ ਅਸੀਂ ਇੱਥੇ ਸਹੂਲਤ ਪ੍ਰੋਵਾਈਡ ਕਰਨੀ ਹੈ, ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਇਹ ਧਰਨਾ ਵੀ ਸਾਡਾ ਚੱਲੂਗਾ ਲਗਾਤਾਰ, ਜਿੰਨੀ ਦੇਰ ਤੱਕ ਵਾਈਸ ਚਾਂਸਲਰ ਦਾ ਅਸਤੀਫਾ ਮਨਜ਼ੂਰ ਨਹੀਂ ਹੁੰਦਾ ਅਤੇ ਇੱਥੋਂ ਦੇ ਪ੍ਰਬੰਧ ਸਹੀ ਨਹੀਂ ਹੁੰਦੇ, ਉਹਨਾਂ ਤੱਕ ਅਸੀਂ ਐਂ ਸਾਡਾ ਪ੍ਰਦਰਸ਼ਨ ਜਾਰੀ ਰਹੂਗਾ ਜੀ। ਅੱਛਾ, ਇੱਕ ਹੋਰ ਮਰੀਜ਼ਾਂ ਵੱਲੋਂ ਗੱਲ ਕਹੀ ਜਾਂਦੀ ਹੈ ਜੀ, ਤੁਸੀਂ ਆ ਜਾਓ ਜੀ, ਕਿ ਮਰੀਜ਼ਾਂ ਵੱਲੋਂ ਇਹ ਗੱਲ ਕਹੀ ਜਾਂਦੀ ਆ ਕਿ ਜਿਹੜੀ ਦਵਾਈ ਅਸੀਂ ਬਾਹਰੋਂ ਮੈਡੀਕਲ ਤੋਂ ਖਰੀਦਦੇ ਹਾਂ ਉਹਦੇ 'ਚ ਤਾਂ ਡਾਕਟਰਾਂ ਦਾ ਕਮਿਸ਼ਨ ਹੁੰਦਾ। ਚਲੋ ਇਹ ਤਾਂ ਨਹੀਂ ਅਸੀਂ ਕੁਛ ਕਹਿਣਾ ਚਾਹੁੰਦੇ ਹੈ ਨਾ, ਕਿਉਂਕਿ ਪਤਾ ਨਹੀਂ ਹੈਗਾ ਇਸ ਚੀਜ਼ ਬਾਰੇ ਕਮਿਸ਼ਨ ਹੈ ਕਿ ਕੀ ਆ, ਪਰ ਤੁਹਾਨੂੰ ਮੈਂ ਨਾ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦੀ ਹਾਂ ਵੀ ਇਹ ਜਿਹੜਾ ਗੱਦੇ ਵਾਲੇ ਮੈਟਰ ਤੋਂ ਹਟ ਕੇ ਅਤੇ ਦੂਜੇ ਮੈਟਰਸ 'ਤੇ ਆਇਆ ਜਾਵੇ, ਜਿਸ ਦਿਨ ਦੇ ਇੱਥੇ ਹੈਲਥ ਮਿਨਿਸਟਰ ਹੋ ਕੇ ਗਏ ਆ ਉਹ ਸਿਰਫ ਗੱਦਾ ਅਤੇ ਇਹੀ ਚੀਜ਼ ਹੋ ਰਹੀ ਹੈ। ਠੀਕ ਹੈ, ਅਸੀਂ ਕਿਸੇ ਡਾਕਟਰ ਦੇ VC ਸਾਹਿਬ ਦੇ ਕਿਸੇ ਦੇ ਅਗੇਂਸਟ ਨਹੀਂ, ਸਿਰਫ ਸਾਨੂੰ ਜਿਹੜੀਆਂ ਸਹੂਲਤਾਂ ਉਹ ਪ੍ਰੋਵਾਈਡ ਕੀਤੀਆਂ ਜਾਣ। ਠੀਕ ਹੈ, ਤੁਹਾਡੇ ਖੜ੍ਹਿਆਂ ਤੋਂ ਤੁਸੀਂ ਦੇਖਿਆ ਹੋਊਗਾ ਇੱਕ ਬਜ਼ੁਰਗ ਹੁਣ ਸਟੇਅਰਸ ਤੋਂ ਜਾ ਰਹੇ ਸੀਗੇ, ਜੇ ਲਿਫਟ ਚੱਲਦੀ ਹੁੰਦੀ ਤਾਂ ਬਜ਼ੁਰਗ ਉਹਦੇ ਰਾਹੀਂ ਜਾਂਦੇ ਨਾ। ਅਸੀਂ ਜੇ ਕਹਿ ਰਹੇ ਹਾਂ, ਮਤਲਬ ਕਿ ਜੇ ਸਟਾਫ ਕਹਿ ਰਿਹਾ ਤਾਂ ਸਾਰੇ ਲੋਕਾਂ ਦੀਆਂ ਸਹੂਲਤਾਂ ਬਾਰੇ ਹੀ ਕਹਿ ਰਿਹਾ ਨਾ, ਸਾਡੀ ਡਿਮਾਂਡ ਸਿਰਫ ਲੋਕਾਂ ਦੀਆਂ ਇਹ ਸਹੂਲਤਾਂ ਬਾਰੇ ਹੈ। ਠੀਕ ਹੈ, ਕਿ ਹਸਪੀਟਲ ਵਧੀਆ ਤਰੀਕੇ ਨਾਲ ਚੱਲਦਾ ਰਹੇ, VC ਸਾਹਿਬ ਸਾਨੂੰ ਉਹ ਪ੍ਰੋਵਾਈਡ ਕਰਦੇ, ਅਸੀਂ ਕਿਉਂ ਰੌਲਾ ਪਾਉਂਦੇ, ਹੈ ਨਾ। ਬਸ ਇਹੀ ਹੀ ਚਾਹੁੰਦੇ ਅਸੀਂ ਕਿਸੇ ਦੇ ਅਗੇਂਸਟ ਨਹੀਂ, ਅਸੀਂ VC ਸਰ ਦੇ ਅਗੇਂਸਟ ਨਹੀਂ ਇਸ ਗੱਲੋਂ, ਕਿਸੇ ਡਾਕਟਰ ਦੇ ਅਗੇਂਸਟ ਨਹੀਂ, ਅਗੇਂਸਟ ਹਾਂ ਅਤੇ ਇਹ ਸਾਰਾ ਜਿਹੜਾ ਹੈਗਾ ਮਾਹੌਲ ਇਹਨੂੰ ਸੁਧਾਰਿਆ ਜਾਵੇ।
ਜਿਹੜਾ ਹੁਣ ਰੀਸੈਂਟਲੀ ਹੋਇਆ ਬੱਚੇ ਦਾ ਹੋਇਆ ਜੀ ਜੀ ਹਾਂਜੀ ਹਾਂਜੀ ਉਹ ਬੱਚੇ ਨੇ ਹਾਂਜੀ ਪੀਜੀ ਸੀ ਉਹ ਬੱਚਾ ਸ਼ਾਇਦ ਉਹਨੇ ਛਾਲ ਮਾਰੀ ਤੇ ਉਹਦੇ ਪੇਰੈਂਟਸ ਉਹਨੂੰ ਐਜ਼ ਇਟ ਇਜ਼ ਹੀ ਇੱਥੋਂ ਛੁੱਟੀ ਦਿਵਾ ਕੇ ਲੈ ਗਏ ਜੀ ਸ਼ਾਇਦ ਮੈਨੂੰ ਲੱਗਦਾ ਮੈਨੂੰ ਇਸ ਮੈਟਰ ਦਾ ਵੈਸੇ ਜ਼ਿਆਦਾ ਨਹੀਂ ਪਤਾ ਹੈ ਜੋ ਸੱਚ ਹੈ ਮੈਂ ਤਾਂ ਸਿਰਫ ਤੁਹਾਡੇ ਅੱਗੇ ਉਹੀ ਰੱਖ ਰਹੀ ਹਾਂ ਜਿਹਦੇ ਬਾਰੇ ਮੈਨੂੰ ਨੌਲੇਜ ਹੈ ਹੈ ਨਾ ਜੀ ਹਾਂਜੀ